Hello everyone, welcome to my channel. I hope you all are fine. Today we will talk about our chapter number 6. Our chapter number 6 is forms of verb. ਹਾਂਜੀ, ਜਿਵੇਂ ਕਿ ਬੋਲਚਾਲ ਵਿੱਚ ਜਾਂ ਵਾਕ ਬਣਾਉਣ ਵਿੱਚ ਅਸੀਂ ਪ੍ਰੈਜ਼ੈਂਟ ਟੈਂਸ ਮਤਲਬ ਵਰਤਮਾਨ, ਪਾਸਟ ਟੈਂਸ ਭੂਤਕਾਲ ਅਤੇ ਫਿਊਚਰ ਟੈਂਸ ਭਵਿੱਖ ਕਾਲ ਦਾ ਪ੍ਰਯੋਗ ਕਰਦੇ ਹਾਂ। ਕਿਉਂਕਿ ਕਾਲ ਮਤਲਬ ਟੈਂਸ ਬਦਲਣ ਦੇ ਨਾਲ ਜੋ ਵਰਬ ਹੁੰਦੀ ਹੈ, ਜੋ ਕਿਰਿਆ ਹੁੰਦੀ ਹੈ, ਉਸਦੇ ਰੂਪ ਵੀ ਬਦਲ ਜਾਂਦੇ ਹਨ। ਕਿਰਿਆ ਦੇ 4 ਰੂਪ ਹੁੰਦੇ ਹਨ। ਇਹਨਾਂ ਰੂਪਾਂ ਦੇ ਕਾਰਨ ਹੀ ਕਿਰਿਆ ਨੂੰ ਭਿੰਨ ਮਤਲਬ ਵੱਖਰੇ ਟੈਂਸਿਸ ਵਿੱਚ ਪ੍ਰਯੋਗ ਕੀਤਾ ਜਾਂਦਾ ਹੈ। ਜਿਵੇਂ ਕਿ ਉਹਦੀ ਪਹਿਲੀ ਫਾਰਮ ਹੈਗੀ ਆ ਬੇਸ ਫਾਰਮ। ਇਹ ਵਰਬ ਦਾ ਮੂਲ ਰੂਪ ਹੁੰਦਾ ਹੈ, ਮਤਲਬ ਇਹ ਕਿਰਿਆ ਦਾ ਮੂਲ ਰੂਪ ਹੁੰਦਾ ਹੈ। ਜਿਵੇਂ ਤੁਹਾਨੂੰ ਐਗਜ਼ਾਮਪਲ ਵਿੱਚ ਦੱਸਿਆ ਗਿਆ ਹੈ ਐਡ। ਕਿਰਿਆ ਦੇ ਇਸ ਰੂਪ ਨੂੰ ਮੇਨ ਫਾਰਮ, ਡਿਕਸ਼ਨਰੀ ਫਾਰਮ ਜਾਂ ਫਸਟ ਫਾਰਮ ਵੀ ਕਿਹਾ ਜਾਂਦਾ ਹੈ। ਇਹ ਵਰਬ ਦਾ ਪਲੂਰਲ ਰੂਪ ਹੈ, ਬਹੁਵਚਨ ਰੂਪ ਹੈ। ਨੰਬਰ 2 ਪਾਸਟ ਟੈਂਸ। ਇਸ ਦੇ ਵਿੱਚ ਡੀ ਜਾਂ ਈਡੀ ਫਾਰਮ ਵੀ ਇਸ ਨੂੰ ਕਿਹਾ ਜਾਂਦਾ ਹੈ। ਇਹ ਵਰਬ ਦਾ ਭੂਤਕਾਲ ਰੂਪ ਹੈ। ਇਸ ਨੂੰ ਵਰਬ ਦੀ ਪਾਸਟ ਫਾਰਮ ਜਾਂ ਸੈਕਿੰਡ ਫਾਰਮ ਵੀ ਕਿਹਾ ਜਾਂਦਾ ਹੈ। ਅੱਗੇ ਆਪਾਂ ਡਿਫਰੈਂਟ ਫਾਰਮਸ ਆਫ ਵਰਬ ਕਰਾਂਗੇ ਤਾਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਵਿੱਚ ਆਏਗਾ। ਵੈਸੇ ਇੱਕ ਐਗਜ਼ਾਮਪਲ ਪਹਿਲਾਂ ਮੈਂ ਤੁਹਾਨੂੰ ਦਿੱਤੀ ਹੋਈ ਹੈ। ਇਸ ਦੇ ਵਿੱਚ ਪਾਸਟ ਟੈਂਸ ਦੇ ਵਿੱਚ ਡੀ ਜਾਂ ਈਡੀ ਫਾਰਮ ਜੁੜ ਜਾਂਦੀ ਹੈ, ਜਿਵੇਂ ਕਿ ਐਡ ਦੇ ਵਿੱਚ ਈਡੀ ਜੁੜ ਲੱਗ ਗਿਆ ਤਾਂ ਐਡਡ। ਨੈਕਸਟ ਨੰਬਰ 3 ਇਜ਼ ਪਾਸਟ ਪਾਰਟੀਸਿਪਲ। ਇਸ ਦੇ ਵਿੱਚ ਈਡੀ ਫਾਰਮ ਵੀ ਲੱਗਦੀ ਹੈ, ਈਐਨ ਵੀ ਲੱਗਦਾ ਹੈ। ਇਹ ਵਰਬ ਦੀ ਪਾਸਟ ਪਾਰਟੀਸਿਪਲ ਜਾਂ ਥਰਡ ਫਾਰਮ ਵੀ ਅਖਵਾਉਂਦੀ ਹੈ, ਜਿਵੇਂ ਕਿ ਐਗਜ਼ਾਮਪਲ ਇਸ ਦੇ ਵਿੱਚ ਵੀ ਐਡਡ। ਨੰਬਰ 4 ਆਈਐਨਜੀ ਫਾਰਮ ਵੀ ਕਿਹਾ ਜਾਂਦਾ ਹੈ, ਪ੍ਰੈਜ਼ੈਂਟ ਪਲੱਸ ਆਈਐਨਜੀ। ਵਰਬ ਦੀ ਜਿਹੜੀ ਬੇਸ ਫਾਰਮ ਹੈ, ਜਦੋਂ ਉਸ ਦੇ ਵਿੱਚ ਆਈਐਨਜੀ ਲੱਗ ਜਾਏ, ਮਤਲਬ ਆਈਐਨਜੀ ਲਗਾਉਣ ਦੇ ਨਾਲ ਜਿਹੜਾ ਕਾਲ ਦਾ ਰੂਪ ਹੈ ਬਣ ਜਾਂਦਾ ਹੈ, ਜਿਸ ਦਾ ਪ੍ਰਯੋਗ ਕੰਟੀਨਿਊਅਸ ਟੈਂਸ ਅਤੇ ਪਰਫੈਕਟ ਕੰਟੀਨਿਊਅਸ ਟੈਂਸ ਵਿੱਚ ਮੋਸਟਲੀ ਕੀਤਾ ਜਾਂਦਾ ਹੈ। ਹੁਣ ਆਪਾਂ ਗੱਲ ਕਰਾਂਗੇ ਵਰਬਸ, ਉਹਨਾਂ ਵਰਬਸ ਦੀ ਜਿਨ੍ਹਾਂ ਦੀਆਂ ਚਾਰੋਂ ਹੀ ਫਾਰਮਸ ਅਲੱਗ ਨੇ। ਮੀਨਸ ਨਾਓ ਵੀ ਵਿਲ ਟਾਕ ਅਬਾਊਟ ਦੋਜ਼ ਵਰਬਸ ਹੂਜ਼ 4 ਫਾਰਮਸ ਆਰ ਡਿਫਰੈਂਟ। ਫਸਟ ਇਜ਼ ਅਬਾਈਡ। ਪਾਸਟ ਫਾਰਮ ਉਸਦੀ ਹੈਗੀ ਆ ਅਬਾਈਡਡ, ਪਾਸਟ ਪਾਰਟੀਸਿਪਲ ਫਾਰਮ ਅਬਾਈਡਡ, ਅਬਾਈਡਿੰਗ। ਆਈਐਨਜੀ ਫਾਰਮ ਹੈਗੀ ਆ ਬੇਸ ਫਾਰਮ ਪਲੱਸ ਆਈਐਨਜੀ ਫਾਰਮ ਅਬਾਈਡਿੰਗ। ਯੈਸ, ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਬੇਸ ਫਾਰਮ ਨੂੰ ਵਰਬ ਦੀ ਫਸਟ ਫਾਰਮ ਕਿਹਾ ਜਾਂਦਾ ਹੈ, ਪਾਸਟ ਫਾਰਮ ਨੂੰ ਸੈਕਿੰਡ ਫਾਰਮ, ਪਾਸਟ ਪਾਰਟੀਸਿਪਲ ਫਾਰਮ ਥਰਡ ਫਾਰਮ ਐਂਡ ਨੈਕਸਟ ਆਈਐਨਜੀ ਫਾਰਮ ਇਜ਼ ਫੋਰਥ ਫਾਰਮ। ਆਈਐਨਜੀ ਫਾਰਮ ਸਿਰਫ ਤੁਹਾਡੀ ਕੰਟੀਨਿਊਅਸ ਟੈਂਸ ਲਈ ਯੂਜ਼ ਹੋਏਗੀ ਕਿ ਜੋ ਕੰਮ ਚੱਲ ਰਿਹਾ ਹੈ, ਇਹ ਨਹੀਂ ਪਤਾ ਕਦੋਂ ਸਟਾਰਟ ਕੀਤਾ ਸੀ, ਕਦੋਂ ਉਸਦੀ ਐਂਡਿੰਗ ਹੋਈ ਸੀ, ਮੀਨਸ ਉਹ ਕੰਟੀਨਿਊਸਲੀ ਚੱਲ ਰਿਹਾ ਹੈ, ਤਾਂ ਉਸ ਲਈ ਤੁਹਾਡੀ ਫੋਰਥ ਫਾਰਮ ਯੂਜ਼ ਹੋਏਗੀ। ਓਕੇ, ਨੈਕਸਟ verb is arise, arose, arisen, arising, awake, awoke, awoken, awaking, be, was, were, been, being, bear, bore, born, bearing, beat, beat, beaten, beating, begin, began, begun, beginning, bit, bade, bidden, bidding, bite, bit, biten, biting, blow, blew, blown, blowing, break, broke, broken, breaking, choose, chose, chosen, choosing, do, did, done, doing, draw, drew, drawn, drawing। ਯੈਸ ਗਾਇਜ਼, ਇਹ ਸੀ ਸਨ ਕੁਛ ਵਰਬਸ ਜਿਨ੍ਹਾਂ ਦੀਆਂ ਚਾਰੋਂ ਹੀ ਫਾਰਮਸ ਅਲੱਗ ਨੇ। ਸੋ ਜੇ ਮੈਂ ਤੁਹਾਨੂੰ ਸਾਰੀਆਂ ਹੀ ਫਾਰਮਸ ਬੋਲ ਕੇ ਦੱਸਣ ਲੱਗ ਗਈ ਤਾਂ ਯੂ ਫੀਲ ਬੋਰਡ, ਹੈ ਨਾ। ਦੈਨ ਤੁਸੀਂ ਖੁਦ ਇਸ ਨੂੰ ਗੈਟ ਕਰੋ, ਤੁਸੀਂ ਖੁਦ ਇਸ ਨੂੰ ਸਟੱਡੀ ਕਰੋ ਤਾਂ ਤੁਹਾਨੂੰ ਜ਼ਰੂਰ ਸਮਝ ਦੇ ਵਿੱਚ ਆਵੇਗਾ। ਸੋ ਅੱਗੇ ਕੁਛ ਵਰਬਸ ਨੇ ਜਿਨ੍ਹਾਂ ਦੀਆਂ ਸਾਰੀਆਂ ਹੀ ਫਾਰਮਸ ਸੇਮ ਨੇ, ਉਹ ਤੁਹਾਨੂੰ ਦਿੱਤਾ ਹੋਇਆ ਹੈ ਜੀ। ਸੋ ਆਈ ਹੋਪ ਯੂ ਅੰਡਰਸਟੈਂਡ ਇਟ ਐਂਡ ਸਟੱਡੀ ਬਾਈ yourself. If you really understand something from my video, then do not forget to subscribe my channel. Also share and like it. Thank you so much. Take care.